1740 सिख नां दी चीज पंजाब चो लभणी औखी हो गई। जकरिया खां दहाड़दा फिरदा सी, देखो मैं उसे खत्म कर दिते, कोई नहीं रहन दिता सिर पर हो मैं जिसके केस, रहन न देवो अपने देश, किसन वाले जो नर होई, बाल बिरद लभ छड्डो न कोई। ओ जो उस वेले दा वरतारा सी, उस वेले बहुत सारे सिंह बीकानेर दे जंगलां नूं चले गए। जथेदार श्याम सिंह जी नारले वाले, जो भाई रतन सिंह दे नाना जी हन, बुढ़े दल दे जथेदार बाबा जसा सिंह दे सुनहरीए भरा होए है। सुनहरीए भरा दा मतलब हुंदा वी एक टाइम इको बाटे ज अमृत छकण वाले नूं सुनहरीआ कहिंदे आ। उन्हां दा आपस च प्रेम हुंदा ते आपस इको बाटे च खा लैण उहनूं वी सुनहरीआ कहिंदे। बाबा जसा सिंह जी आलूवालिया ते जथेदार बाबा श्याम सिंह जी बड़े बली जवान सन। बुढ़ा सिंह जरनैल, बहुत सारे होर पुराने पुराने सिंह बीकानेर वल चले गए। सरदार मताप सिंह जी वीरां कोटिया भी उदों बीकानेर राजे कोल जा रहे, जयपुर दे राजे कोल। जयपुर, जोधपुर, बीकानेर, गंगानगर, चित्तौड़गढ़, जैसलमेर, ये राजस्थान दे हिंदू राजे जिन्हां कोल जा के सिंघां ने टाइम गुजारिया, समा पास कीता। बड़ा औखा समा सी उस वेले। ओ कथा अज दे प्रकरणां च सरवण करो, प्यार नाल आखो सतनाम श्री वाहेगुरु साहिब जी, सतनाम श्री वाहेगुरु साहिब जी। दोहरा सुनो सो पौरख खालसे, जिम थोड़न बहुते जीत। खालसे दी बहादुरी दे किस्से सुनो भाई, थोड़े सिंघां ने थोड़ी फौज खालसे दी ने बहुतियां नाल मत्था लाया और हर मैदान फतेह प्राप्त कीती है। अमरे दादे थोकियो मरण धर्म धर चीत। भाई रतन सिंह जी कहिंदे साडा दादा सी मताप सिंह मीरां कोटिया, उस महाबली ने भी अपनी जान तली ते धर के सारी जिंदगी खंडा खड़काया। नवाब सो खान बहादुर, सिंघन पर कियो जोर। नवाब जकरिया खान, खान बहादुर ने सिंघां दे बड़ा जोर पाया, भाव सिखां नूं खत्म करन लई कोई कसर नहीं छड्डी। इम मुलखईयन बुलाए कै लिखियो विच लाहौर। ओने सारे मुलखईये नूं इकट्ठा कीता। मुलखईये दा मतलब हुंदा है सारे इलाके दी प्रजा, पर इत्थे मुलखईयन क्या, मुलखईयां दे मुल लोकां दे आगू, यानी जिवें चौधरी सन पिंडां दे परगणियां दे, हर भगत नंजनियां जंडियाले वाला, करमा छीना छीनियां दा, रामा रंधावा, साहिब राय संधू नुशहरे दा, ये सारे जिहड़े बुच्चड़ सरकार दे पक्षी सन हिंदू ते मुसलमान, उन्हां सारे नूं सद के जकरिया खान ने चाओ पई जो सिंघन कौ को लुकावै कह दिता भी देखो खबरदार हो जाओ, जे कोई सिखां दी मदद करेगा मैं ओहदे नाल बहुत बुरा व्यवहार करांगा। जे कोई सिखां नूं अपने पिंड दे विच जां अपने खेतां दे विच जां अपने इलाके च लुका के रखेगा, सो वह अपनी जान गवावै। समझो ओहदी बुरी होवेगी, ओहदी जान गवाई, ਉਹ ਮਰ ਜਾਏਗਾ, ਉਹਨੂੰ ਮਾਰ ਦਿੱਤਾ ਜਾਏਗਾ, ਆਪਣੀ ਜਵਾਨ ਗਵਾ ਲੇਗਾ। ਜਿਹੜਾ ਸਿੱਖਾਂ ਦੀ ਮਦਦ ਕਰੇਗਾ, ਸਿੱਖਾਂ ਨੂੰ ਪਨਾਹ ਦੇਵੇਗਾ। ਆਏ ਸਿੰਘ ਬਤਾਵੇ ਨਾਹੀਂ, ਜੇ ਘਰ ਆਏ ਸਿੱਖਾਂ ਦੀ ਪਿੰਡ ਚ ਆਏ ਸਿੱਖਾਂ ਦੀ ਖਬਰ ਨਾ ਦੇਵੇਗਾ ਥਾਣੇ ਜਾ ਕੇ, ਤੇ ਉਸ ਖਬਰ ਨਾ ਦੇਣ ਵਾਲੇ ਨੂੰ ਵੀ ਪੂਰੀ ਸਜ਼ਾ ਮਿਲੇਗੀ। ਵੈ ਭੀ ਆਪਣੀ ਜਿੰਦ ਗਵਾਹੀ, ਜਿਸ ਨੂੰ ਪਤਾ ਲੱਗ ਜਾਵੇ ਜਾਂ ਜਿਹਦੇ ਸਾਹਮਣੇ ਪਿੰਡ ਚ ਸਿੱਖ ਆਏ ਹੋਣ ਤੇ ਉਹ ਥਾਣੇ ਜਾ ਕੇ ਨਾ ਦੱਸੇ ਤੇ ਸਰਕਾਰ ਨੂੰ ਪਤਾ ਲੱਗ ਜਾਏ ਵੀ ਇਹਦੇ ਪਿੰਡ ਸਿੰਘ ਆਏ ਸੀ, ਤੇ ਸਮਝੋ ਉਹ ਵੀ ਨਾਲ ਪਹਿਲਾਂ ਉਹ ਮਾਰਿਆ ਜਾਏਗਾ। ਜੋ ਸਿੰਘਣ ਕੋ ਸਾਕ ਕਰੇਵੈ, ਜੇ ਕੋਈ ਸਿੱਖਾਂ ਨਾਲ ਰਿਸ਼ਤਾ ਕਰੇਗਾ, ਸਿੰਘਾਂ ਦੇ ਰਿਸ਼ਤੇ ਕਰਾਏਗਾ। ਉਦੋਂ ਦੇ ਸਾਧ ਸੰਗਤ ਜੀ ਸਿੰਘਾਂ ਦੇ ਰਿਸ਼ਤੇ ਵੀ ਬੜੇ ਮੁਸ਼ਕਲ ਹੁੰਦੇ ਸੀਗੇ। ਕੋਈ ਲੜਕੀ ਦੇਣ ਨਾਲ ਕਹਿੰਦੇ ਇਹਨਾਂ ਦੇ ਖੂਹ ਚ ਸਿੱਟ ਦਿਓ, ਪਤਾ ਨੀ ਮਰ ਜਾਣੀ ਕੀ ਹੋਣਾ, ਇਹ ਸਿੱਖਾਂ ਨੇ ਤਾਂ ਜੰਗ ਚ ਮਰ ਜਾਣਾ, ਵਿਆਹ ਕਰਕੇ ਕੀ ਕਰਨਾ। ਕਹਿੰਦੇ ਸਿੰਘਾਂ ਦੇ ਰਿਸ਼ਤੇ ਵੀ ਔਖੇ ਸੀਗੇ। ਜਕਰੀਆ ਖਾਨ ਨੇ ਕਿਹਾ ਜੇ ਕੋਈ ਸਿੱਖਾਂ ਦਾ ਵਿਚੋਲਾ ਬਣੇ ਰਿਸ਼ਤਾ ਕਰਾਉਣ ਲਈ, ਮੁਸਲਮਾਨ ਸੋ ਹੋਵਣ ਲੇਵੈ, ਉਹਨੂੰ ਮੁਸਲਮਾਨ ਬਣਾਵਾਂਗੇ। ਸਾਰੇ ਟੱਬਰ ਨੂੰ, ਕੁੜੀ ਵਾਲਿਆਂ ਨੂੰ ਵੀ ਕਹਿਤਾ ਵੀ ਜੇ ਕੋਈ ਸਿੱਖਾਂ ਨੂੰ ਕੁੜੀ ਦੇਵੇਗਾ
ਤੇ ਉਹਦਾ ਵੀ ਅਸੀਂ ਬਾਲ ਬੱਚਾ ਕਹਾਣੀ ਕਰ ਦਿਆਂਗੇ ਜਾਂ ਮੁਸਲਮਾਨ ਬਣਾ ਲਾਂਗੇ। ਜੋ ਸਿੰਘਣ ਕਉ ਦੇਵੈ ਨਾਜ, ਜੇ ਕੋਈ ਸਿੱਖਾਂ ਨੂੰ ਅਨਾਜ ਦੇਵੇਗਾ, ਆਟਾ ਦਾਲ ਜਾਂ ਪ੍ਰਸ਼ਾਦੇ ਪਕਾ ਕੇ ਕੋਈ ਜੰਗਲ ਚ ਭੇਜੇਗਾ ਸਿੱਖਾਂ ਦੇ ਮਦਦ ਕਰਨ ਵਾਸਤੇ, ਮੁਸਲਮਾਨ ਕਰੋ ਤਿਸ ਕਾਜ, ਓਹਨੂੰ ਵੀ ਮੁਸਲਮਾਨ ਬਣਾਵਾਂਗੇ। ਇਸ ਕੰਮ ਕਰਕੇ ਵੀ ਓਹਨੇ ਸਿੱਖਾਂ ਨੂੰ ਰੋਟੀ ਖਵਾਈ ਹੈ ਜਾਂ ਸਿੰਘਾਂ ਦੇ ਦਲਾਂ ਨੂੰ ਰਾਸ਼ਨ ਪਾਣੀ ਭੇਜਿਆ ਹੈ। ਦੋਹਰਾ ਐਸੀ ਐਸੀ ਘੂਰ ਕਰ, ਦਿਨੇ ਲੋਕ ਡਰਾਏ, ਇਸ ਤਰ੍ਹਾਂ ਦੀ ਘੂਰ ਘੱਪ ਕਰਕੇ ਏਦਾਂ ਦੇ ਡਰਾਵੇ ਪਾ ਕੇ, ਕਈਆਂ ਕਉ ਸਿਰ ਪਾਉ ਦੈ, ਦਿਨੇ ਵਿੱਚੋਂ ਪੜਾਏ, ਵਿੱਚੋਂ ਸਰੋਪੇ ਦੇ ਕੇ ਕਈਆਂ ਨੂੰ ਡਰਾਵੇ ਦੇ ਕੇ ਕਈਆਂ ਚ ਫੁੱਟ ਪਵਾ ਕੇ ਏਦਾਂ ਪੰਜਾਬ ਦੇ ਜਿਹੜੇ ਮੁਖੀ ਮੁਖੀ ਬੰਦੇ ਸੀਗੇ ਆਪਣੇ ਨਾਲ ਜੋੜ ਲਏ, ਪਿੰਡਾਂ ਦੀ ਪੰਚਾਇਤਾਂ ਨੂੰ ਵੀ ਤਾੜਨਾ ਕਰ ਦਿੱਤੀ। ਚਾਓ ਪਈ ਤਬ ਸਿੰਘਣ ਕੋ ਲੋਕ ਬਤਾਵੈ, ਉਸ ਵੇਲੇ ਖਾਲਸਾ ਜੀ ਲੋਕ ਸਿੰਘਾਂ ਦੇ ਵੈਰੀ ਬਣ ਗਏ, ਕਈ ਡਰਦੇ ਮਾਰੇ ਬਣ ਗਏ, ਕਈ ਲਾਲਚ ਵਿੱਚ ਆ ਕੇ ਬਣ ਗਏ, ਸਿੰਘਾਂ ਦੀਆਂ ਖਬਰਾਂ ਠਾਣਿਆਂ ਚ ਜਾਣ ਲੱਗੀਆਂ, ਕਈ ਇੱਕ ਆਪਣੇ ਹੱਥ ਫੜਾਵੈ, ਕਈ ਆਪ ਸਿੰਘਾਂ ਦੇ ਵੈਰੀ ਸੀਗੇ ਆਪਣੇ ਹੱਥੀ ਸਿੱਖਾਂ ਨੂੰ ਫੜਾਉਂਦੇ ਸੀ, ਕਈ ਕੋ ਦੇਵੈ ਆਪੇ ਮਾਰ, ਕਈ ਤਗੜੇ ਸੀ ਉਹ ਸਿੰਘਾਂ ਨੂੰ ਆਪ ਹੀ ਮਾਰ ਦਿੰਦੇ ਸੀ। ਇੱਕ ਦੋ ਸਿੰਘ ਪਿੰਡ ਚ ਆਏ, 10-20 ਰਲ ਕੇ ਸਿੱਖਾਂ ਨੂੰ ਮਾਰ ਦਿੰਦੇ ਸੀ, ਕਈ ਸਿੱਖਾਂ ਨੂੰ ਆਪ ਮਾਰ ਦਿੰਦੇ ਸੀ, ਕਈ ਸਿੱਖਾਂ ਨੂੰ ਫੜਾ ਦਿੰਦੇ ਸੀ, ਕਈ ਸਿੱਖਾਂ ਦੀ ਖਬਰ ਦਿੰਦੇ ਸੀ ਸਰਕਾਰ ਨੂੰ। ਸਿੰਘਣ ਕੋ ਭਇਓ ਐਸ ਹਵਾਰ, 1740 ਦੇ ਲਾਗੇ ਚਾਗੇ ਆਹ ਹਾਲ ਹੋ ਗਿਆ ਵੀ ਪੰਜਾਬ ਦੇ ਵਿੱਚ ਕਿਸੇ ਪਿੰਡ ਵਿੱਚ ਸਿੱਖ ਨੂੰ ਰਹਿਣਾ ਨਸੀਬ ਨਹੀਂ ਸੀ ਹੁੰਦਾ। ਸਿੰਘਣ ਮਾਰ ਦਿਖਾਵੇ ਤੁਰਕ, ਔਰ ਤੁਰਕ ਜਿਹੜੇ ਸਿੰਘਾਂ ਦੇ ਸਿਰ ਵੱਢ ਕੇ ਜਕਰੀਏ ਕੋਲ ਲੈ ਜਾਂਦੇ ਸੀ ਤੇ ਜਕਰੀਏ ਕੋਲੋਂ ਸਿੰਘਾਂ ਦੇ ਸਿਰਾਂ ਦੇ ਇਨਾਮ ਲੈਂਦੇ ਸੀ। ਇਨਾਮ ਸੋ ਪਾਵੇ ਬਹੁਤ ਮੁਰਕ, ਕਹਿੰਦੇ ਬਹੁਤ ਇਨਾਮ ਮਿਲਦਾ ਸੀ, ਸਰਕਾਰ ਦਿੰਦੀ ਸੀ ਸਿੱਖਾਂ ਦੇ ਸਿਰਾਂ ਦਾ। ਕਈ ਲਾਲਚੀ ਲੋਕ ਆਪਣੀਆਂ 15-16 ਸਾਲ ਦੀਆਂ ਕੁੜੀਆਂ ਦੇ ਸਿਰ ਵੱਢ ਕੇ ਲੈ ਜਾਂਦੇ ਸੀ, ਕਹਿੰਦੇ ਕੁੜੀ ਨਾਲੇ ਤਾਂ ਦਾਜ ਦੇਣਾ ਪਏਗਾ, ਵਿਆਹਣੀ ਪਏਗੀ, ਤੇ ਨਾਲੇ ਆਪਾਂ ਇਹਨੂੰ ਕੀ ਕਰਨਾ, ਇਹਨੂੰ ਮਾਰੋ ਵੱਢੋ, ਕੁੜੀ ਵੱਢਣੀ ਉਹਦਾ ਸਿਰ ਬਰਛੇ ਦੇ ਟਾਂਗ ਕੇ ਲੈ ਜਾਣਾ ਤੇ ਕਹਿ ਦੇਣਾ ਇਹ ਸਿੱਖਾਂ ਦਾ ਨੌਜਵਾਨ ਸਿੰਘ ਸੀਗਾ, ਮਾਰ ਦਿੱਤਾ। ਇਸ ਤਰ੍ਹਾਂ ਚਿਹਰਾ ਮੋਹਰਾ ਛਿੱਲ ਕੇ ਹੋ ਕੇਸ ਲੰਮੇ ਹੁੰਦੇ ਸੀ, ਕੁੜੀਆਂ ਦੇ ਕੇਸ ਹੁੰਦੇ ਸੀਗੇ ਤੇ ਕੇਸਾਂ ਵਾਲੇ ਬੱਚਿਆਂ ਦੇ ਕੇਸ ਬੱਚੀਆਂ ਦੇ ਵੱਢ ਕੇ ਸਿਰ ਉਹ ਜਾ ਕੇ ਜਕਰੀਏ ਤੋਂ ਇਨਾਮ ਲੈਂਦੇ ਸੀ। ਸਿੰਘ ਮੁਲਖਈਆਂ ਪਰ ਗਏ ਬੈਰ, ਲੋਕਾਂ ਦਾ ਤੇ ਸਿੰਘਾਂ ਦਾ ਵੈਰ ਪੈ ਗਿਆ ਮੁਲਖਈਏ ਦਾ। ਸਿੰਘ ਭੀ ਤਾਂ ਸੋ ਕਰੇ ਨਾ ਖੈਰ, ਸਿੰਘ ਵੀ ਉਹਨਾਂ ਚੌਧਰੀਆਂ ਨਾਲ ਖੈਰ ਨੀ ਸੀ ਗੁਜ਼ਾਰਦੇ, ਲੱਗਦੇ ਹੱਥ ਝਟਕਾ ਕਰ ਦਿੰਦੇ ਸੀ ਉਹਨਾਂ ਦਾ। ਲੜਤ ਮਰਤ ਕਹੂੰ ਲੁਕ ਛੁਪ ਰਹੇ, ਖਾਲਸਾ ਉਸ ਵੇਲੇ ਲੁਕ ਛਿਪ ਕੇ ਜੰਗਲਾਂ ਚ ਰਹਿੰਦਾ ਸੀ, ਲੜਦੇ ਮਰਦੇ ਰੋਜ਼ ਹੀ ਦੰਗੇ ਫਸਾਦ ਪੰਜਾਬ ਚ ਹੋ ਰਹੇ ਸਨ। ਦੁਸ਼ਟ ਤਹੀ ਤੁਰਤ ਤੁਰਕਣ ਕਹੇ, ਔਰ ਜਿਹੜੇ ਦੁਸ਼ਟ ਲੋਕ ਸਨ ਜਾ ਕੇ ਤੁਰਕਾਂ ਨੂੰ ਮਿੰਟੋ ਮਿੰਟੀ ਸਿੰਘਾਂ ਦੀ ਖਬਰ ਦਿਆ ਕਰਦੇ ਸਨ। ਤਹਿ ਸੁਣ ਤੁਰਕ ਤੁਰਤ ਚੜ ਆਵੇ, ਜਿੱਥੇ ਤੁਰਕਾਂ ਦੀ ਫੌਜ ਨੂੰ ਪਤਾ ਲੱਗਦਾ ਸੀ ਸਿੰਘ ਬੈਠੇ ਨੇ, ਉਸੇ ਵੇਲੇ ਫੌਜ ਚੜ ਕੇ ਆ ਜਾਂਦੀ ਸੀ ਸ਼ਿਕਾਰ ਕਰਨ ਲਈ ਸਿੱਖਾਂ ਦਾ। ਦਾਸ ਗਰਾਮ ਕੀ ਧੂਰ ਉਡਾਵੇ, ਲੜਾਈ ਹੁੰਦੀ ਸੀ, ਬੜਾ ਜੰਗ ਹੁੰਦਾ ਸੀ ਸਿੰਘਾਂ ਨੂੰ ਮਾਰਨ ਤੋਂ ਬਾਅਦ, ਉਸ ਪਿੰਡ ਦੀ ਧੂੜ ਉਡਾ ਦਿੰਦੇ ਸਨ, ਯਾਨੀ ਕਿ ਘਰ ਕੋਠੇ ਢਾ ਦਿੰਦੇ ਸੀ ਤੁਰਕ, ਸਿੱਖਣੀਆਂ ਨੂੰ ਵੀ ਮਾਰ ਦਿੰਦੇ ਸੀ, ਬੱਚਿਆਂ ਨੂੰ ਮਾਰ ਦਿੰਦੇ ਸੀ। ਗ੍ਰਾਮ ਛੋੜ ਜੋ ਉਜਾੜਨ ਰਹੇ, ਜਿਹੜੇ ਪਿੰਡਾਂ ਨੂੰ ਛੱਡ ਕੇ ਜੰਗਲਾਂ ਚ ਰਹਿੰਦੇ ਸੀ ਸਿੰਘ, ਗਿਰਦੇ ਗ੍ਰਾਮ ਉਜਾੜਨ ਚਾਹੇ, ਉਹਦੇ ਲਾਗੇ ਜਾ ਕੇ ਪਿੰਡ ਨੀ ਸੀ ਕੋਈ ਰਹਿਣ ਦਿੰਦੇ, ਤੁਰਕ ਸਿੱਖਾਂ ਦਾ ਪਿੰਡ ਉਜਾੜ ਦਿੰਦੇ ਸੀ। ਤਬ ਸਿੰਘਣ ਕੋ ਭਇਓ ਤਰਾਸ, ਉਸ ਵੇਲੇ ਖਾਲਸੇ ਤੇ ਬੜਾ ਖਤਰੇ ਦਾ ਸਮਾਂ ਸੀਗਾ, ਸਿੰਘਾਂ ਨੂੰ ਬਹੁਤ ਭਾਰੀ ਉਸ ਵੇਲੇ ਜਾਨ ਦੇ ਲਾਲੇ ਪਏ ਹੋਏ ਸਨ, ਜਾਨ ਦਾ ਖਤਰਾ ਸੀ, ਥਾਂ ਥਾਂ ਤੇ ਸਿੰਘਾਂ ਦੀ ਜਾਨ ਦੇ ਵੈਰੀ ਫਿਰਦੇ ਸਨ। ਸਿੰਘਾਂ ਨੇ ਵਤਨੋਂ ਛੋਟਿਓ ਵਾਸ, ਹੁਣ ਸਾਧ ਸੰਗਤ ਜੀ ਪੰਜਾਬ ਸਿੱਖਾਂ ਨੂੰ ਛੱਡਣਾ ਪੈ ਗਿਆ। ਉਹ ਜੰਗਲ ਦੱਖਣ ਰੁਕੇ, ਕਈ ਜੰਗਲ ਵਿੱਚ ਚਲੇ ਗਏ, ਆ ਮਾਲਵੇ ਦਾ ਬਠਿੰਡੇ ਦਾ ਇਲਾਕਾ ਇਹਨੂੰ ਜੰਗਲ ਕਹਿੰਦੇ ਸੀਗੇ, ਇੱਧਰ ਚਲੇ ਗਏ, ਅੱਗੇ ਦੱਖਣ ਨੂੰ ਚਲੇ ਗਏ, ਹੋਰ ਅੱਗੇ ਚਲੇ ਗਏ, ਕੋਈ ਕੋ ਪੂਰਬ ਪਹਾੜ ਨਾ ਲੁਕੇ, ਕਈ ਪਹਾੜਾਂ ਨੂੰ ਚਲੇ ਗਏ ਵੀ ਚਲੋ ਪਹਾੜਾਂ ਚ ਦਿਨ ਕੱਟਾਂਗੇ, ਪਰ ਪਹਾੜਾਂ ਦੇ ਵਿੱਚ ਦਿਨ ਕੱਟਣੇ ਬੜੇ ਔਖੇ ਸਨ। ਰਹੇ ਦੇਸ਼ ਮਹਿ ਸੋ ਅਤ ਦੁਖੀ, ਜਿਹੜੇ ਪੰਜਾਬ ਚ ਰਹਿ ਗਏ ਦੁਖੀ ਹੋਏ, ਬੜੇ ਮਾਰੇ ਗਏ, ਬਹੁਤੇ ਪਕੜੇ ਗਏ, ਬਹੁਤੇ ਉਹਨਾਂ ਨੂੰ ਤਸੀਹੇ ਦਿੱਤੇ ਗਏ। ਬਾਜ ਦੇਸ਼ ਜਿਉ ਬਟੇਰਨ ਉਖੀ, ਜਿਵੇਂ ਬਾਜ ਬਾਜਾਂ ਦੇ ਦੇਸ਼ ਚ ਬਟੇਰਿਆਂ ਦੀ ਹਾਲਤ ਹੁੰਦੀ ਹੈ, ਉਹ ਦੁਖੀ ਹੁੰਦੇ ਹੈ, ਬਾਜ ਨੇ ਜਿਸ ਵੇਲੇ ਵੇਖਿਆ ਝਪਟ ਮਾਰ ਲੈਣੀ ਹੈ,
उस वेले जखरिया खां बाज बनिया सी सिंघां दे वास्ते ते सिंघां दे शिकार करदा सी। दोहरा पार पिता हमारो निकर कै जय नगर पहुंचो जाए। भाई रतन सिंह जी कहंदे मेरा दादा पर पिता, एक पिता हुंदा इक पर पिता, पर पिता मैंने प्यो दा प्यो, दादा साडा मताप सिंह सी मीरां कोटिया, ओनू बड़ी तंगी आई, ओ पंजाब छड़ के चला गया। राजे सो मुलाकात कर लई चाकरी लाई, जय नगर वाल चला गया बीकानेर वाल, उधर जा करके उथों दे राजे दे नाल उहने गलबात कीती। ओ राजे जिहड़े राजपूत सीगे ओ समझदे तां सन वी साडे लोकां उत्ते इह पंजाब दे विच तंगी आ रही है, ओ थोड़ी बारी अंदर खाते सिखां दी मदद वी करदे सी जिन्नी हुंदी सी। राजे नाल गलबात कीती, राजे ने कहा कोई नहीं भाई मताप सिंह जी साडे कोल इत्थे रहो तुसी ते असी तुहानू जिन्नी हो सके तनखाह भी देंगे खर्चा भी देंगे, क्योंकि नाले मताप सिंह सूरमा सी शस्त्रधारी सी, राजे नू लोड़ हुंदी है फौज की, इहो जे सिंह राजे कोल जाके टाइम कटिया करदे सी। राजस्थान दे राजिया ने भाई साहब भाई मताप सिंह नू अपने कोल रख लिया। जाओ पई सो सुन और सिंह तह आई, जदों पंजाब दे सिंघां नू पता लगा भी मताप सिंह उधर चला गया, खगां दी गां खबर मिलदी गई, होर भी सिंह तंगी भी सानू घर गुजारा नहीं सी हुंदा ते सरकार जिहड़ी है टिकण नहीं सी दिंदी, ओ पंजाब चो सिंह सारे बीकानेर नू चले गए। मताप सिंह ते बचन अलाई, भाई मताप सिंह जी दे कोल कोई सिंह पहुंचिया, ए साध संगत जी खंडूर साहब दे लागे कंग पिंड है, तरन तारण खंडूर साहब दे इलाके दा पिंड है कंग, कंग पिंड दा सी बलाका सिंह, ਉਹ ਕਹਿੰਦੇ ਨੇ ਉੱਥੇ ਚਲਾ ਗਿਆ ਮਹਤਾਬ ਸਿੰਘ ਦੇ ਕੋਲ ਤੇ ਮਹਤਾਬ ਸਿੰਘ ਨੇ ਉਹਨੂੰ ਪੁੱਛਿਆ ਦੇਹ ਵਤਨ ਹਮ ਬਾਤ ਸੁਣਾਏ, ਫਤਿਹ ਬੁਲਾਈ ਤੇ ਪੁੱਛਿਆ ਭਾਈ ਬਲਾਕਾ ਸਿੰਘ ਜੀ ਸੁਣਾਓ ਪੰਜਾਬ ਦਾ ਕੀ ਹਾਲ ਹੈ, ਮਾਝੇ ਦੇਸ਼ ਦਾ ਕੀ ਹਾਲ ਹੈ। ਕਹਿ ਕਹਿ ਤੁਰਕਨ ਡੇਰੇ ਲਾਏ, ਤੁਰਕਾਂ ਨੇ ਕਿੱਥੇ ਕਿੱਥੇ ਡੇਰੇ ਲਾਏ ਨੇ, ਕਿੱਥੇ ਕਿੱਥੇ ਸਿੰਘਾਂ ਦਾ ਪਹਿਰਾ ਹੈ, दस जरा मैनू। सिंह कहो कछ पूछना बात, ये सुन के बलाका सिंह ताई मार के रोन लग पिया, वो कहंदा मताप सिंह पूछना कुछ, जो पंजाब दी हालत है मेरे तो दसी नहीं जांदी। जिम तुरकन ने कीनो घात, जो तुरकां ने घात कीता है अगे कदी ऐसा नहीं होया जो अज हो रहा है। मुखो कहो मुख फटता जावे, बलाका सिंह मताप सिंह जे मूह तो गल कह ना ते मूह पाटदा जांदा है, मेरे कोलो कही नहीं जांदी गल। कन्नो सुनो तो कन दुखावे, जे कन्ना सुनेगा तेरे कन दुखन लग जाणगे, मेरे तो ना सुनी जांदी है ना सुनाई जांदी है। बात चीरती छाती जावे, ये गल मेरी छाती चीरती जांदी है, जेड़ी तू पुछी है मैं दस नहीं सकदा। ना कहिए मन मोह ना समावे, ना मूह तो कही जांदी है ते ना अंदर रखी जांदी है, कहे बिना भी मैं रह नहीं सकता ते कह भी नहीं सकता, ए मेरी हालत है इस वेले। सर्प चकुंदर की भई बात, जिवें सप दे मुंह चकुंदर आ जावे ते ओ सप ना खा सकदा ना छड सकदा है। उगलत बने ना बने जिम खात, जिवें सप दे मुंह दे विच चकुंदर आई ना खाए ना छड़े, एदा मैं फस गया ना दस सकदा ना रख सकदा गल अपने कोल।